ਪਰਮ ਸਨਮਾਨ ਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਖਾਲਸਾ ਜੀ, ਪਿਆਰ ਸਹਿਤ ਫਤਿਹ ਦੀ ਸਾਂਝ ਕਰੀਏ। ਸਾਰੇ ਮਾਈ ਭਾਈ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਬਹੁਤ ਹੀ ਸਤਿਕਾਰ ਸਹਿਤ ਬਾਬਾ ਦਰਸ਼ਨ ਸਿੰਘ ਜੀ ਟਾਲਾ ਸਾਹਿਬ ਵਾਲਿਆਂ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਟਾਲਾ ਸਾਹਿਬ ਜੀ ਵਿਖੇ ਮਨਾਇਆ ਜਾ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ, ਸਜੇ ਹੋਏ ਦੀਵਾਨ ਅੰਦਰ ਬੇਅੰਤ ਹੀ ਗੁਰੂ ਕੇ ਵਿਦਵਾਨਾਂ ਨੇ, ਰਾਗੀਆਂ ਢਾਡੀਆਂ ਪ੍ਰਚਾਰਕਾਂ ਨੇ ਬਾਬਾ ਜੀ ਦੇ ਜੀਵਨ 'ਤੇ ਸੋ ਬਹੁਤ ਹੀ ਭਾਵਪੂਰਤ ਸ਼ਬਦਾਂ ਦੀ ਸਾਂਝ ਪਾਈ ਹੈ। ਸਤਸੰਗ ਜੀ, ਮੌਤ ਵਾਸਤੇ ਹਰੇਕ ਬੰਦਾ ਅਰਦਾਸ ਕਰਦਾ ਹੈ ਕਿ ਮੈਨੂੰ ਮੌਤ ਆ ਜਾਵੇ, ਪਰ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਇਹ ਪ੍ਰਣ ਕੀਤਾ ਸੀ, ਸੱਚੇ ਪਾਤਸ਼ਾਹ ਮੈਂ ਆਪ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਕਰਕੇ ਤੁਰਨ ਲੱਗਾ ਹਾਂ ਕਿ ਜਿੰਨਾ ਚਿਰ ਹਰਿਮੰਦਰ ਸਾਹਿਬ ਆਜ਼ਾਦ ਨਹੀਂ ਹੋ ਜਾਂਦਾ ਉਹਨਾਂ ਚਿਰ ਤੱਕ ਮੈਂ ਆਪਣਾ ਪੰਜ ਭੂਤਕ ਸਰੀਰ ਨਹੀਂ ਤਿਆਗਾਂਗਾ। ਸਤਸੰਗ ਜੀ ਇਹ ਅਰਦਾਸ ਕਰਕੇ ਚੱਲੇ ਨੇ ਔਰ ਇਸ ਪਾਵਨ ਸਥਾਨ 'ਤੇ ਜਦੋਂ ਸਾਂਝੇ ਵਾਰ ਦੇ ਨਾਲ ਸੀਸ ਲੱਥੇ ਅਤੇ ਉਸ ਵੇਲੇ ਆਪ ਜੀਆਂ ਨੇ ਹੁਣ ਭਗਵੰਤ ਭਗਵਾਨ ਸਿੰਘ ਜੀ ਦੇ ਜਥੇ ਪਾਸੋਂ ਸਰਵਣ ਕੀਤਾ ਹੈ, ਹੋਣੀ ਨੇ ਤਾਨਾ ਮਾਰਿਆ ਸੀ ਔਰ ਕੁਛ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ ਕਿ ਬਾਬਾ ਜੀ ਦੇ ਜਥੇ ਵਿੱਚ ਸਿੰਘ ਸੀ ਭਾਈ ਨੱਥਾ ਸਿੰਘ ਜੀ, ਉਹਨਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਤੁਸੀਂ ਅਰਦਾਸ ਕੀਤੀ ਸੀ ਕਿ ਮੈਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਫਿਰ ਆਪਣਾ ਸਰੀਰ ਤਿਆਗਾਂਗਾ, ਅਜੇ ਹਰਿਮੰਦਰ ਸਾਹਿਬ ਇੱਥੋਂ 6 ਕੋਹ ਹੈ ਅਤੇ ਬਾਬਾ ਜੀ ਆਪ ਜੀ ਪਹਿਲਾਂ ਹੀ ਸੋ ਆਪਣਾ ਸੀਸ ਸੋ ਇੱਥੇ ਸਰੀਰ ਤਿਆਗ ਚੱਲੇ ਹੋ, ਹੋਣੀ ਨੇ ਵੀ ਇਹ ਤਾਨਾ ਮਾਰਿਆ ਸੀ ਕਿ ਮੈਂ ਵੱਡੇ ਵੱਡੇ ਸੂਰਮੇ ਜਿਹੜੇ ਉਹ ਮਿੱਟੀ ਵਿੱਚ ਰੋਲ ਦਿੱਤੇ, ਬਾਬਾ ਜੀ ਤੁਸੀਂ ਪ੍ਰਣ ਤਾਂ ਕੀਤਾ ਸੀ ਮੈਂ ਤੁਹਾਡਾ ਪ੍ਰਣ ਪੂਰਾ ਨਹੀਂ ਹੋਣ ਦੇਣਾ, ਪਰ ਬਾਬਾ ਜੀ ਨੇ ਕਿਹਾ ਸੀ ਹੋ ਸਕਦਾ ਹੈ ਵੱਡੇ ਵੱਡੇ ਸੂਰਮਿਆਂ ਨਾਲ ਤੇਰਾ ਵਾਹ ਪਿਆ ਹੋਵੇ, ਪਰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੰਘਾਂ ਨਾਲ ਤੇਰਾ ਅਜੇ ਤੱਕ ਵਾਹ ਨਹੀਂ ਪਿਆ, ਅੱਜ ਤੇਰਾ ਵਾਹ ਪਿਆ ਹੈ ਅਤੇ ਵੇਖੀ ਜਾਵੇਗੀ ਗੁਰੂ ਕੇ ਸਿੰਘ ਜਿੱਤਦੇ ਨੇ ਕਿ ਤੂੰ ਜਿੱਤਦੀ ਹੈ। ਔਰ ਇੱਥੇ ਦੋ ਤਰ੍ਹਾਂ ਦੀ ਵਿਚਾਰ ਹੈ, ਇੱਕ ਤਾਂ ਇਹ ਵਿਚਾਰ ਹੈ ਕਿ ਬਾਬਾ ਜੀ ਨੇ ਆਪਣਾ ਸੀਸ ਖੱਬੀ ਤਲੀ 'ਤੇ ਰੱਖ ਕੇ ਸੱਜੇ ਹੱਥ ਵਿੱਚ ਖੰਡਾ ਲੈ ਕੇ ਜੰਗ ਲੜਿਆ, ਔਰ ਦੂਸਰੀ ਵਿਚਾਰ ਹੈ ਕਿ ਬਾਬਾ ਜੀ ਨੇ ਭਾਈ ਨੱਥਾ ਸਿੰਘ ਜੀ ਨੂੰ ਕਿਹਾ ਸੀ ਨੱਥਾ ਸਿਆ ਇਹ ਡਿੱਗਾ ਹੋਇਆ ਸੀਸ ਸਾਡੀ ਤਲੀ ਦੇ ਉੱਤੇ ਰੱਖ ਦੇ, ਅਸੀਂ ਹਰਿਮੰਦਰ ਸਾਹਿਬ ਜਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕਰਾਂਗੇ। ਭਾਈ ਨੱਥਾ ਸਿੰਘ ਜੀ ਨੇ ਖੱਬੀ ਤਲੀ 'ਤੇ ਸੀਸ ਰੱਖਿਆ, ਬਾਬਾ ਜੀ ਇੱਥੋਂ ਜੰਗ ਲੜਦੇ ਹੋਏ ਹਰਿਮੰਦਰ ਸਾਹਿਬ ਪਹੁੰਚੇ ਨੇ ਔਰ ਮੁਗਲ ਫੌਜਾਂ ਲਾਹੌਰ ਵੀ ਲੰਘ ਗਈਆਂ ਸਨ ਸਤਸੰਗ ਜੀ, ਔਰ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਪਰਕਰਮਾਂ ਦੇ ਵਿੱਚ ਪਹੁੰਚ ਕਰਕੇ ਬਾਬਾ ਜੀ ਨੇ ਆਪਣਾ ਸੀਸ ਭੇਟ ਕਰਕੇ ਆਖਿਆ ਧੰਨ ਗੁਰੂ ਰਾਮਦਾਸ ਤੁਸੀਂ ਬੜੀ ਕਿਰਪਾ ਕੀਤੀ ਹੈ, ਤੁਹਾਡਾ ਸ਼ੁਕਰ ਹੈ ਤੁਸੀਂ ਕਿਰਪਾ ਕਰਕੇ ਮੇਰਾ ਬਚਨ ਪੂਰਾ ਕਰ ਦਿੱਤਾ, ਸੂਰ ਬੀਰ ਬਚਨ ਕੇ ਬਲੀ ਕੌਲਾ ਬਪਰੀ ਸੰਤ ਛਲੀ। ਸਤਸੰਗ ਜੀ ਬਾਬਾ ਜੀ ਬਚਨ ਤੇ ਬਲੀ ਸਨ ਔਰ ਬਾਬਾ ਜੀ ਦਾ ਨਿਤਨੇਮ ਵੀ ਬਹੁਤ ਸੀ,
ਦਮਦਮਾ ਸਾਹਿਬ ਜੀ ਵਿਖੇ ਆਪ ਦਰਸ਼ਨ ਕਰਨ ਜਾਂਦੇ ਹੋ, ਉੱਥੇ ਇੱਕ ਭੋਰਾ ਬਣਿਆ ਹੋਇਆ ਹੈ। ਭੋਰੇ ਦੇ ਵਿੱਚ ਬੈਠ ਕਰਕੇ ਬਾਬਾ ਜੀ ਕਿੰਨਾ ਸਿਮਰਨ ਭਜਨ ਕਰਿਆ ਕਰਦੇ ਸਨ, ਕਿਤਨੀ ਬਾਣੀ ਪੜਿਆ ਕਰਦੇ ਸਨ। ਇੱਕ ਦਮਦਮਾ ਸਾਹਿਬ ਜੀ ਵਿਖੇ ਗੁਟਕਾ ਹੈ ਬਾਬਾ ਦੀਪ ਸਿੰਘ ਜੀ ਦੇ ਕਮਰ ਕੱਸੇ ਦਾ, ਉਹਦੇ ਵਿੱਚ ਸਾਧ ਸੰਗਤ ਜੀ ਬੇਅੰਤ ਬਾਣੀ ਦਸਵੇਂ ਪਾਤਸ਼ਾਹ ਜੀ ਦੀ ਲਿਖੀ ਹੋਈ ਹੈ। ਬਾਬਾ ਜੀ ਸਾਰਾ ਸਾਰਾ ਦਿਨ ਬਾਣੀ ਪੜਿਆ ਕਰਦੇ ਸਨ। ਔਰ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਪੰਜਾਬ ਦੀ ਧਰਤੀ ਤੇ ਆਏ ਤੇ ਉਹਨਾਂ ਦੇ ਨਾਲ ਵੀ ਬਾਬਾ ਜੀ ਨੇ ਜੰਗਾਂ ਯੁੱਧਾਂ ਦੇ ਵਿੱਚ ਸਾਥ ਦਿੱਤਾ, ਔਰ ਗੁਰੂ ਕੀ ਬਾਣੀ ਦੀ ਕਥਾ ਆਪ ਕਰਦੇ ਰਹੇ, ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਕਰਾਉਂਦੇ ਰਹੇ, ਗੁਰਬਾਣੀ ਦੇ ਅਰਥ ਪੜ੍ਹਾਉਂਦੇ ਰਹੇ। ਬਾਬਾ ਜੀ ਨੇ ਸੰਸਾਰ ਵਿੱਚ ਆ ਕਰਕੇ ਬੇਅੰਤ ਹੀ ਪਰਉਪਕਾਰ ਕੀਤੇ। ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਔਰ ਸੰਤ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ ਮਹਾਂਪੁਰਖਾਂ ਨੇ ਤੇ ਹੋਰ ਕੁਛ ਜਥੇਬੰਦੀਆਂ ਨੇ ਇਹ ਦਿਨ ਜਿਹੜਾ ਹੈ ਇਹ ਪੱਕੇ ਤੌਰ ਤੇ ਮੁਕਰਰ ਕੀਤਾ ਹੋਇਆ ਹੈ। ਔਰ ਕਾਹਨ ਸਿੰਘ ਜੀ ਨਾਭਾ ਨੇ ਲਿਖਿਆ ਵੀ ਹੈ ਮਹਾਨ ਕੋਸ਼ ਦੇ ਅੰਦਰ ਕਿ ਬਾਬਾ ਜੀ ਦਾ ਸ਼ਹੀਦੀ ਮਾਘ ਦੇ ਮਹੀਨੇ ਵਿੱਚ ਹੋਈ ਹੈ। ਅਜੇ ਕਈ ਲੋਕ ਮੱਘਰ ਦੇ ਵਿੱਚ ਵੀ ਮਨਾਈ ਜਾਂਦੇ ਨੇ, ਪਰ ਅਸਲ ਦੇ ਵਿੱਚ ਜਿਹੜਾ ਉਹ ਮਾਘ ਦਾ ਮਹੀਨਾ ਹੈ। ਸਾਧ ਸੰਗਤ ਜੀ, ਅੱਜ ਆਪਾਂ ਬਾਬਾ ਜੀ ਦੀ ਯਾਦ ਵਿੱਚ ਜੁੜ ਬੈਠੇ ਹਾਂ। ਸ਼ਹੀਦਾਂ ਦੇ ਜੀਵਨ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਜਿਵੇਂ ਉਹਨਾਂ ਨੇ ਬੇਅੰਤ ਬਾਣੀ ਪੜ੍ਹੀ, ਸਿਮਰਨ ਭਜਨ ਕੀਤਾ, ਸੰਸਾਰ ਦੇ ਅੰਦਰ ਬੇਅੰਤ ਸਾਰੇ ਉਪਕਾਰ ਕੀਤੇ, ਸਾਨੂੰ ਵੀ ਸਿੱਖੀ ਹੋਈ ਸਾਬਤ ਸੂਰ ਧੋ ਕੇ ਅੰਮ੍ਰਿਤ ਛੱਕ ਕੇ ਤਿਆਰ ਬਰ ਤਿਆਰ ਹੋ ਕੇ ਗੁਰੂ ਕੀ ਬਾਣੀ ਦੇ ਲੜ ਲੱਗ ਕੇ ਵੱਧ ਤੋਂ ਵੱਧ ਗੁਰੂ ਕੀ ਬਾਣੀ ਪੜ੍ਹਨੀ ਚਾਹੀਦੀ ਹੈ। ਸਤ ਸੰਗਤ ਜੀ, ਕਿਸੇ ਕਿੰਤੂ ਪਰੰਤੂ ਵਾਲੇ ਦੇ ਪਿੱਛੇ ਲੱਗ ਕੇ ਗੁਰਬਾਣੀ ਪੜ੍ਹਨੀ ਨਹੀਂ ਛੱਡਣੀ ਚਾਹੀਦੀ, ਸਿਮਰਨ ਭਜਨ ਨਹੀਂ ਤਿਆਗਣਾ ਚਾਹੀਦਾ। ਜਦੋਂ ਵੀ ਕਿੰਤੂ ਪਰੰਤੂ ਕਰਨ ਵਾਲੇ ਆਉਣ, ਸਗੋਂ ਵੱਧ ਬਾਣੀ ਪੜ੍ਹਨੀ ਚਾਹੀਦੀ ਹੈ, ਵੱਧ ਸਿਮਰਨ ਭਜਨ ਕਰਨਾ ਚਾਹੀਦਾ, ਸਾਡੇ ਜੀਵਨ ਦਾ ਲਾਹਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਕੁਟਾਣ ਕੋਟ ਸ਼ੁਕਰ, ਸੰਤ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ ਮਹਾਂਪੁਰਖਾਂ ਦਾ, ਸਮੁੱਚੀ ਜਥੇਬੰਦੀ ਦਾ, ਗਿਆਨੀ ਸੁਲਤਾਨ ਸਿੰਘ ਜੀ ਮੁੱਖ ਅਰਦਾਸੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹਨਾਂ ਦਾ, ਗਿਆਨੀ ਸੂਰਤਾ ਸਿੰਘ ਜੀ ਜੋ ਸਟੇਜ ਦੀ ਸੇਵਾ ਬਾਖੂਬੀ ਨਿਭਾ ਰਹੇ ਨੇ, ਉਹਨਾਂ ਦਾ ਵੀ, ਸਮੁੱਚੀਆਂ ਆਈਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।